ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਔਫੀਸ਼ੀਅਲ YouTube ਚੈਨਲ ਪਬਲਿਕ ਸਟੱਡੀ ਪੁਆਇੰਟ ਤੇ ਨਾਲ ਹੀ ਆਪਣੀ ਨਵੀਂ ਵੀਡੀਓ ਵਿੱਚ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਨ ਵਾਲੇ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਬਾਰੇ, ਠੀਕ ਹੈ ਜੀ। ਜਿਹਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਵੀ ਕਿਹੜੇ ਕੈਂਡੀਡੇਟ ਹੈ ਜਿਨ੍ਹਾਂ ਦੇ ਨੰਬਰ ਆਪਾਂ ਕਨਫਰਮ ਦੱਸ ਸਕੀਏ ਵੀ ਇੰਨੇ ਨੰਬਰ ਆ ਗਏ ਅਤੇ ਉਹਨਾਂ ਨੇ ਫਿਜ਼ੀਕਲ ਕਰਤਾ ਤਾਂ ਉਹਨਾਂ ਦੀ ਵਰਦੀ ਜਿਹੜੀ ਪੱਕੀ ਹੈ, ਠੀਕ ਹੈ ਜੀ। ਕਿਹੜੇ ਕੈਂਡੀਡੇਟ ਹੈ ਜਿਨ੍ਹਾਂ ਦੀ ਵਰਦੀ ਹੈ ਜਿਹੜੀ 100% ਪੱਕੀ ਹੈ ਫਿਜ਼ੀਕਲ ਕਰਨ ਤੋਂ ਬਾਅਦ। ਤਾਂ ਉਹਦੇ ਉੱਤੇ ਆਪਾਂ ਗੱਲ ਕਰਾਂਗੇ ਅੱਜ ਪੂਰੇ ਟੋਪਿਕ 'ਤੇ। ਫਿਜ਼ੀਕਲ ਕਰਨ ਤੋਂ ਬਾਅਦ ਜਿਹੜੀ ਵਰਦੀ ਹੈ ਉਸ ਟੋਪਿਕ 'ਤੇ ਗੱਲ ਕਰਾਂਗੇ। ਅਤੇ ਨਾਲੇ ਇੱਕ ਤੁਹਾਡੇ ਲਈ ਬਹੁਤ ਵੱਡੀ ਅਪਡੇਟ ਹੈ ਜਾਂ ਖੁਸ਼ਖਬਰੀ ਕਹਿ ਲਓ, ਉਹ ਤੁਹਾਨੂੰ ਮੈਂ ਦੱਸਣ ਵਾਲਾ ਹਾਂ, ਠੀਕ ਹੈ ਜੀ। ਪਰ ਉਸ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਜਿਹੜੀ ਬੈਲ ਆਈਕਨ ਹੈ ਉਹਨੂੰ ਦਬਾ ਕੇ ਛੱਡ ਦਿਓ ਤਾਂ ਕਿ ਜਿਵੇਂ ਕੋਈ ਲੇਟੈਸਟ ਇਨਫੋਰਮੇਸ਼ਨ ਆਵੇ, ਕੋਈ ਵੀ ਨਵੀਂ ਵੀਡੀਓ ਆਵੇ, ਕੋਈ ਵੀ ਰਿਜ਼ਲਟ ਬਾਰੇ ਅਪਡੇਟ, ਕਿਸੇ ਪ੍ਰਕਾਰ ਦੀ ਵੀ ਅਪਡੇਟ ਆਵੇ, ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਅਤੇ ਹੁਣ ਆਪਾਂ ਬਾਹਲੀ ਦੇਰ ਨਾ ਕਰਦੇ ਵੀਡੀਓ ਸਟਾਰਟ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਆ ਜਿਹੜੀ ਖੁਸ਼ਖਬਰੀ ਹੈ ਜਿਹੜੀ ਆਪਣੀ ਕੀ ਹੈ ਉਹ ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਹੈ ਜੀ। ਉਹ ਹੈਗੀ ਹੈ ਜੀ ਇਸ ਬਾਰੇ ਵੀ ਤੁਹਾਡੇ 'ਚੋਂ ਬਹੁਤ ਜਿਹੇ ਕੈਂਡੀਡੇਟ ਸੀਗੇ ਜਿਹੜੇ ਐਂ ਕਹਿੰਦੇ ਸੀਗੇ ਵੀ ਤੁਸੀਂ ਸਰ ਕੋਈ ਟੈਲੀਗ੍ਰਾਮ ਗਰੁੱਪ ਦਿਓ, ਟੈਲੀਗ੍ਰਾਮ ਗਰੁੱਪ ਦਿਓ, ਠੀਕ ਹੈ ਜੀ। ਤਾਂ ਟੈਲੀਗ੍ਰਾਮ ਗਰੁੱਪ ਹੈ ਜਿਹੜੇ ਆਪਣੇ ਪੀਵੀਐਸ ਕਲਾਸਿਸ ਦੇ ਨਾਲ ਆਪਣੇ ਕੰਮ ਚੱਲ ਰਿਹਾ, ਠੀਕ ਹੈ ਜੀ। ਪੀਵੀਐਸ ਕਲਾਸਿਸ ਉਹਨਾਂ ਦਾ ਆਪਾਂ ਟੈਲੀਗ੍ਰਾਮ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਉੱਤੇ ਹੀ ਉੱਤੇ ਮਿਲ ਜੂਗਾ, ਠੀਕ ਹੈ ਜੀ। ਪੀਵੀਐਸ ਕਲਾਸਿਸ ਲਿਖਿਆ ਹੋਊਗਾ ਅਤੇ ਨਾਲੇ ਉਹਨਾਂ ਦਾ ਪੀਵੀਐਸ ਕਲਾਸਿਸ ਐਪ ਦੀ ਲਿੰਕ ਹੈ ਜਿਹੜੀ, ਸਾਰੀ ਐਪ ਦੀ ਲਿੰਕ ਹੈ ਜਿਹੜੀ, ਉਹ ਸਭ ਕੁਛ ਮਿਲ ਜੂਗੀ। ਮੈਂ ਤੁਹਾਨੂੰ ਉਹਨਾਂ ਦਾ ਲੋਗੋ ਵੀ ਜਿਹੜਾ ਦਿਖਾ ਦਿੰਦਾ, ਠੀਕ ਹੈ ਜੀ। ਅਤੇ ਪੀਵੀਐਸ ਕਲਾਸਿਸ ਉਹਨਾਂ ਨੂੰ ਹਰ ਪ੍ਰਕਾਰ ਦਾ ਮਟੀਰੀਅਲ, ਅਤੇ ਜਿਹੜੇ ਵਾਰਡ ਅਟੈਂਡੈਂਟ ਦੀ ਤਿਆਰੀ ਕਰ ਰਹੇ ਹੈ, ਬਹੁਤ ਜਿਹੇ ਕੈਂਡੀਡੇਟ ਕਹਿੰਦੇ ਫ੍ਰੀ ਮਟੀਰੀਅਲ, ਸਾਨੂੰ ਫ੍ਰੀ ਮਟੀਰੀਅਲ ਉੱਥੇ ਤੁਹਾਨੂੰ ਬਹੁਤ ਕੁਛ ਫ੍ਰੀ ਮਟੀਰੀਅਲ ਮਿਲ ਜਾਂਦਾ ਉਹਨਾਂ ਦੇ, ਠੀਕ ਹੈ ਜੀ, ਟੈਲੀਗ੍ਰਾਮ 'ਤੇ। ਅਤੇ ਨਾਲੇ ਹਰ ਪਲ ਦੀ ਅਪਡੇਟ ਮਿਲਦੀ ਹੈ ਅਤੇ ਉਹ ਸਾਰਾ ਕੁਛ ਉਹਨਾਂ ਦਾ ਲੋਗੋ ਵੀ ਦਿਖਾ ਦੇਣਾ, ਸਭ ਕੁਛ ਮੈਂ ਤੁਹਾਨੂੰ ਦਿਖਾ ਦਿੰਦਾ। ਪਰ ਤੁਹਾਨੂੰ ਸਮਝਾ ਦੇਵਾਂ ਵੀ ਉਹਨਾਂ ਦਾ ਜਿਹੜਾ ਟੈਲੀਗ੍ਰਾਮ ਹੈ ਉਸ ਦੇ ਉੱਤੇ ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲ ਜੂਗਾ। ਅਤੇ ਵਾਰਡ ਅਟੈਂਡੈਂਟ ਦੀ ਜਿਹੜੇ ਤੁਹਾਡੀ ਕੈਂਡੀਡੇਟ ਤਿਆਰੀ ਕਰ ਰਹੇ ਵਾਰਡ ਅਟੈਂਡੈਂਟ ਦੀ, ਉਹਨਾਂ ਵਾਸਤੇ ਜਿਹੜਾ ਮੋਕ ਟੈਸਟ ਹੈ ਫ੍ਰੀ ਇੱਕ ਉਹਨਾਂ ਨੇ ਪਾ ਦਿੱਤਾ, ਜਿਹਦੀ ਆਨਸਰ ਕੀ ਵੀ ਤੁਹਾਨੂੰ ਨਾਲ ਮਿਲ ਜੂਗੀ। ਅਤੇ ਜੇ ਤੁਸੀਂ ਚਾਹੁੰਦੇ ਹੋ ਮੈਂ ਉਹਨੂੰ ਪੂਰਾ ਸੋਲਵ ਕਰਾਵਾਂ ਵਾਰਡ ਅਟੈਂਡੈਂਟ ਵਾਲੇ ਕੈਂਡੀਡੇਟਾਂ ਤੋਂ, ਮੈਂ ਵੀ ਸੋਲਵ ਕਰਾ ਦੂੰਗਾ, ਲੇਕਿਨ ਉਹਦੇ ਆਨਸਰ ਕੀ ਨਾਲ ਉਹਨਾਂ ਨੇ ਪਾਈ ਹੋਈ ਹੈ ਅਤੇ ਉਹ ਟੈਲੀਗ੍ਰਾਮ 'ਤੇ ਤੁਹਾਨੂੰ ਫ੍ਰੀ ਆਫ ਕੋਸਟ ਮਿਲ ਜੂਗੀ, ਠੀਕ ਹੈ ਜੀ। ਤਾਂ ਹੁਣ ਮੈਂ ਤੁਹਾਨੂੰ ਉਹਦਾ ਲੋਗੋ ਦਿਖਾ ਦੇਣਾ, ਨਾਲੇ ਟੈਲੀਗ੍ਰਾਮ ਕਿਵੇਂ ਜੁਆਇਨ ਕਰਨਾ ਉਹ ਸਾਰਾ ਕੁਝ ਤੁਹਾਨੂੰ ਦੱਸ ਦਿੰਦਾ ਪਹਿਲਾਂ ਮੈਂ। ਤਾਂ ਫਰੈਂਡਸ, ਇਹ ਤਾਂ ਪੀਵੀਐਸ ਕਲਾਸਿਸ ਦੀ ਜਿਹੜੀ ਐਪ ਹੈਗੀ ਹੈ ਉਹ ਹੈ ਤੁਹਾਨੂੰ ਦੱਸਿਆ। ਜਿਹਨੇ ਐਪ ਡਾਊਨਲੋਡ ਕਰਨੀ ਹੈ ਐਪ ਡਾਊਨਲੋਡ ਕਰੋ, ਕਿਉਂਕਿ ਫ੍ਰੀ ਡੈਮੋ ਮਿਲਦੀਆਂ ਇੱਥੇ, ਫ੍ਰੀ ਡੈਮੋ ਲਾਓ। ਜੇ ਵਧੀਆ ਲੱਗੇ ਤਾਂ ਇਹਨਾਂ ਦੇ ਕੋਈ ਵੀ MCQs ਕੋਰਸ ਵਗੈਰਾ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਹ ਪੀਵੀਐਸ ਕਲਾਸਿਸ ਐਪ ਹੈ ਅਤੇ ਇਹਦੀ ਲਿੰਕ ਹੈ ਜਿਹੜੀ ਉਹ ਵੀ ਡਿਸਕ੍ਰਿਪਸ਼ਨ ਬਾਕਸ ਮਿਲ ਜੂਗੀ। ਇਹਨਾਂ ਦਾ ਜਿਹੜਾ ਟੈਲੀਗ੍ਰਾਮ ਚੈਨਲ ਹੈ, ਟੈਲੀਗ੍ਰਾਮ ਚੈਨਲ ਦੀ ਲਿੰਕ ਸਭ ਤੋਂ ਉੱਤੇ ਪਈ ਹੋਊਗੀ, ਤੁਸੀਂ ਟੈਲੀਗ੍ਰਾਮ ਜ਼ਰੂਰ ਜੁਆਇਨ ਕਰੋ, ਕਿਉਂਕਿ ਆਪਣੇ ਨਾਲ ਇਹਨਾਂ ਦਾ ਪੂਰਾ ਕੰਮ ਚੱਲ ਰਿਹਾ, ਠੀਕ ਹੈ ਜੀ। ਜਿੰਨੀ ਵੀ ਅਪਡੇਟ ਇਹ ਦਿੰਦੇ ਆਪਾਂ ਨੂੰ, ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਹਾਂ ਅਤੇ ਉਹੀ ਅਪਡੇਟ ਤੁਹਾਨੂੰ ਸਿੱਧੀ ਮਿਲ ਜੂਗੀ ਮੇਰੇ ਰਾਹੀਂ। ਮੈਨੂੰ ਵਿਚਾਲੇ ਪੈਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਸਭ ਕੁਝ ਸਿੱਧਾ ਅਪਡੇਟ ਮਿਲ ਜੂਗਾ। ਤਾਂ ਇਹਨਾਂ ਦਾ ਟੈਲੀਗ੍ਰਾਮ ਹੈ ਜਿਹੜਾ ਜ਼ਰੂਰ ਜੁਆਇਨ ਕਰ ਲਿਓ, ਅਤੇ ਫ੍ਰੀ ਮਟੀਰੀਅਲ ਬਹੁਤ ਤੁਹਾਨੂੰ ਉੱਥੇ ਮਿਲੂਗਾ। ਅਤੇ ਜਿਹੜਾ ਵੀ ਤੁਹਾਨੂੰ ਪੈਸਿਆਂ ਤੋਂ ਮਿਲੂਗਾ ਉਹ ਵੀ ਇੰਨਾ ਸਸਤਾ ਹੋਊਗਾ ਵੀ ਤੁਹਾਡੇ ਨੈੱਟ ਪੈਕ, ਤੁਹਾਡੇ ਪੋਕਟ ਮਨੀ ਤੋਂ ਵੀ ਸਸਤਾ ਹੋਊਗਾ, ਠੀਕ ਹੈ ਜੀ। ਤਾਂ ਜ਼ਰੂਰ ਜਾ ਕੇ ਤੁਸੀਂ ਇਹਨਾਂ ਦਾ ਐਪ ਡਾਊਨਲੋਡ ਕਰੋ। ਜੇ ਐਪ ਡਾਊਨਲੋਡ ਨਹੀਂ ਕਰਨਾ ਤਾਂ ਤੁਸੀਂ ਟੈਲੀਗ੍ਰਾਮ 'ਤੇ ਜ਼ਰੂਰ ਜੁੜੋ, ਟੈਲੀਗ੍ਰਾਮ 'ਤੇ ਤਾਂ ਜ਼ਰੂਰ ਜੁੜਨਾ ਹੈ ਤੁਸੀਂ। ਸਾਰਿਆਂ ਨੂੰ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਾਂ ਮੇਰੇ ਲਈ ਕੋਈ ਇੱਕ ਛੋਟੀ ਜਿਹੀ ਕੰਮ ਕਰ ਸਕਦੇ ਹੋ ਤਾਂ ਇਹੀ ਕੰਮ ਕਰ ਦਿਓ ਵੀ ਤੁਸੀਂ ਟੈਲੀਗ੍ਰਾਮ 'ਤੇ ਇਹਨਾਂ ਨਾਲ ਜ਼ਰੂਰ ਜੁੜੋ, ਕਿਉਂਕਿ ਆਪਾਂ ਵੀ ਇਹਨਾਂ ਨਾਲ ਜੁੜੇ ਹੋਏ ਹਾਂ। ਤਾਂ ਹੁਣ ਆਪਾਂ ਆਪਣੀ ਗੱਲ ਕਰਦੇ ਹਾਂ ਵੀਡੀਓ 'ਤੇ, ਤਾਂ ਟੋਪਿਕ ਵਾਈਜ਼ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਫਰੈਂਡਸ, ਜਿਹੜਾ ਆਪਣਾ ਅੱਜ ਦੀ ਵੀਡੀਓ ਦਾ ਜਿਹੜਾ ਮੇਨ ਟੋਪਿਕ ਸੀਗਾ ਉਹ ਟੋਪਿਕ ਸੀਗਾ ਵੀ ਆਪਣੇ ਜਿਹੜੇ 45+ ਵਾਲੇ ਕੈਂਡੀਡੇਟ ਆ ਉਹਨਾਂ ਨੂੰ ਬੁਲਾਉਣਗੇ ਜਾਂ ਨਹੀਂ ਬੁਲਾਉਣਗੇ। ਤਾਂ ਪਹਿਲਾਂ ਤਾਂ ਇਸ 'ਤੇ ਗੱਲ ਕਰੀਏ ਤਾਂ 45+ ਵਾਲੇ ਕੈਂਡੀਡੇਟ ਨੂੰ ਹੁਣ ਤੁਹਾਡੇ 70-80% ਚਾਂਸ ਬਣਦੇ ਵੀ ਕੋਲ ਹੋ ਸਕਦੀ। ਕਿਉਂ ਹੋ ਸਕਦੀ? ਕਿਉਂਕਿ ਤੁਸੀਂ ਮੁੱਖ ਮੰਤਰੀ ਜੀ ਦਾ, ਆਪਣੇ CM ਸਾਹਿਬ ਦਾ, ਆਪਣੇ ਚੰਨੀ ਜੀ ਦਾ ਤੁਸੀਂ ਉਹਨਾਂ ਦਾ ਭਾਸ਼ਣ ਸੁਣਿਆ ਹੋਊਗਾ। ਸਿਪਾਹੀ ਦੀ ਜਿਹੜੀ ਭਰਤੀ ਹੁੰਦੀ ਹੈ ਨਾ, ਜਿਹੜੀ ਆਪਣੀ ਕਾਂਸਟੇਬਲ ਦੀ ਭਰਤੀ, ਇਹ ਪੰਜਾਬ ਦੀ ਇੱਕ ਤਰ੍ਹਾਂ ਦੀ IAS ਲੈਵਲ ਦੀ ਭਰਤੀ ਹੁੰਦੀ ਹੈ। ਪੰਜਾਬ ਨੇ ਸਭ ਤੋਂ ਵੱਡੀ ਭਰਤੀ ਮੰਨੀ ਹੈ। ਕੋਈ ਜਿਸੇ ਬੰਦੇ ਨੇ ਪੰਜਾਬੀ ਕੀਤੀ ਆ ਉਹਨੂੰ ਕੁਝ ਪੁੱਛਿਆ ਜਾਏ ਵੀ ਕਿਹੜੀ ਜੋਬ ਕਰੇਗਾ ਤਾਂ 100% ਇਹੀ ਗੱਲ ਕਹੂਗਾ ਪੰਜਾਬ ਪੁਲਿਸ ਦੀ ਜੋਬ ਕਰਨੀ ਹੈ। ਤਾਂ ਪੰਜਾਬ ਪੁਲਿਸ ਵਾਲੇ ਬਹੁਤ ਜਿਹੇ ਕੈਂਡੀਡੇਟ ਹੁੰਦੇ ਆ ਅਤੇ ਉਹਨਾਂ ਨੂੰ ਵੀ ਵੋਟਾਂ ਚਾਹੀਦੀਆਂ, ਠੀਕ ਹੈ। ਚੰਨੀ ਜੀ ਨੂੰ ਵੀ ਵੋਟਾਂ ਚਾਹੀਦੀਆਂ। ਉਹ ਸੋਚਣਗੇ ਵੀ ਘੱਟ ਤੋਂ ਘੱਟ ਜਿਹੜੇ ਨੰਬਰ ਵਾਲੇ ਕੈਂਡੀਡੇਟ ਨੂੰ ਸੱਦਿਆ ਜਾਵੇ ਅਤੇ ਸੱਦ ਕੇ ਤੁਹਾਨੂੰ ਫਾਈਨਲ ਮੈਰਿਟ 'ਚ ਰੱਖ ਦਿੱਤਾ ਜਾਊਗਾ। ਤਾਂ ਵੀ ਤੁਹਾਡੇ 'ਚੋਂ 100%, ਜੇ 50 ਕੈਂਡੀਡੇਟ ਫਿਜ਼ੀਕਲ ਦੇਣੇ ਜਾਂਦੇ, 25 ਨੂੰ ਫਿਜ਼ੀਕਲ ਵਿੱਚ ਰੱਖ ਦਿੱਤਾ ਤਾਂ 25 ਉਹਨਾਂ 'ਚੋਂ 10 ਤਾਂ ਇਹੋ ਜਿਹੇ ਹੋਣਗੇ ਕਹਿਣਗੇ ਵੀ ਅਸੀਂ ਫਿਜ਼ੀਕਲ ਲਈ ਤਾਂ ਕੋਲ ਕੀਤੀ ਗਈ, ਸਾਨੂੰ ਇੰਨਾ ਹੀ ਬਹੁਤ ਹੈ, ਠੀਕ ਹੈ ਜੀ। ਅਤੇ ਉਹ 100% ਚੰਨੀ ਜੀ ਨੂੰ ਵੋਟ ਪਾ ਕੇ ਆਉਣਗੇ, ਕਾਂਗਰਸ ਨੂੰ ਵੋਟ ਪਾ ਕੇ ਆਉਣਗੇ। ਆਪਾਂ ਵੈਸੇ ਕਿਸੇ ਵੀ ਪ੍ਰਕਾਰ ਦਾ ਕਿਸੇ ਪਾਰਟੀ ਦਾ ਆਪਾਂ ਕੋਈ ਵਿਰੋਧ ਨਹੀਂ ਕਰ ਰਹੇ, ਕਿਸੇ ਦਾ ਆਪਾਂ ਸਮਰਥਨ ਨਹੀਂ ਕਰ ਰਹੇ, ਪਰ ਮੈਂ ਕਹਿ ਰਿਹਾ ਵੀ ਬਹੁਤ ਜਿਹੇ ਕੈਂਡੀਡੇਟ ਇਹੋ ਜਿਹੇ ਹੋਣਗੇ ਜਿਹੜੇ ਉਹਨਾਂ ਨੂੰ ਵੋਟ ਪਾਉਣਗੇ, ਕਿਉਂਕਿ ਆਪਣੇ ਮਾਈਂਡ ਸੈੱਟ ਉਹੋ ਜਿਹਾ ਬਣ ਜਾਂਦਾ ਵੀ ਆਪਾਂ ਨੂੰ ਉਹਨਾਂ ਨੇ ਸੱਦਿਆ ਸੀ ਤਾਂ ਆਪਾਂ ਉਹਨਾਂ ਨੂੰ ਵੋਟ ਪਾ ਸਕਦੇ ਹਾਂ। ਆਪਣੇ ਲਈ ਵਧੀਆ ਕੰਮ ਕੀਤਾ ਚੰਨੀ ਜੀ ਨੇ, ਆਪਣੇ ਲਈ ਕਾਂਗਰਸ ਸਰਕਾਰ ਨੇ ਵਧੀਆ ਕੀਤਾ, ਤਾਂ ਆਪਾਂ ਉਸ ਹਿਸਾਬ ਨਾਲ ਚੱਲਦੇ ਹਾਂ, ਠੀਕ ਹੈ ਜੀ। ਇਹ ਗੱਲ ਕਿਸੇ ਮੈਂ ਪਾਰਟੀਬਾਜ਼ੀ ਤਾਂ ਕਰ ਨਹੀਂ ਰਿਹਾ, ਵੈਸੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ 45+ ਵਾਲੇ ਜਿੰਨੇ ਵੀ ਫਿਜ਼ੀਕਲ ਰੈਡੀ ਰੱਖੋ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ। ਅਤੇ ਨਾਲੇ ਤੁਸੀਂ
ਅਦਰ ਐਗਜ਼ਾਮ ਦੀ 100% ਤਿਆਰੀ ਰੱਖਿਓ ਅਦਰ ਐਗਜ਼ਾਮ ਦੀ, ਕਿਉਂਕਿ ਤੁਹਾਡਾ ਫਾਈਨਲ ਸਿਲੈਕਸ਼ਨ ਹੋ ਜੇ ਤੁਹਾਡੀ ਕੋਈ ਸਿਓਰਿਟੀ ਨਹੀਂ। ਹੋ ਸਕਦਾ ਤੁਹਾਡਾ 45 ਵਾਲਾ ਵੀ ਵਰਦੀ ਲੈ ਸਕਦਾ। ਕਿਉਂ ਲੈ ਸਕਦਾ? ਕਿਉਂਕਿ ਅਸੀਂ ਬਹੁਤ ਜਿਹੀਆਂ ਭਰਤੀਆਂ ਦੇਖੀਆਂ ਹੋਣਗੀਆਂ, ਦਿੱਲੀ ਪੁਲਿਸ 'ਚ ਵੀ ਦੇਖੀਆਂ, ਰਾਜਸਥਾਨ ਪੁਲਿਸ 'ਚ ਵੀ ਦੇਖੀਆਂ, ਹਰਿਆਣਾ ਪੁਲਿਸ 'ਚ ਵੀ, ਜਿਨ੍ਹਾਂ ਦੇ ਵਿੱਚ ਮਤਲਬ ਜਿਹੜੀ ਆਪਣੀ ਕੱਟ ਆਫ ਹੁੰਦੀ ਹੈ ਉਹ ਜਿਹੜਾ ਸਭ ਤੋਂ ਘੱਟ ਨੰਬਰ ਵਾਲਾ ਹੁੰਦਾ ਉਹ 'ਤੇ 36 36 37 37 ਨੰਬਰ ਵਾਲੇ ਵੀ ਹੁੰਦੇ, ਉਹ ਲੱਗ ਜਾਂਦੇ। ਉਹ ਕਿਉਂ ਲੱਗ ਜਾਂਦੇ? ਕਿਉਂਕਿ ਉਹ ਬਹੁਤ ਜਿਹੇ ਕੈਂਡੀਡੇਟ ਜਿਹੜੇ ਪਹੁੰਚਦੇ ਨਹੀਂਗੇ ਅਤੇ ਉਹਨਾਂ ਦਾ ਵੇਟਿੰਗ ਲਿਸਟ 'ਚ ਨਾਮ ਹੁੰਦਾ, ਉਸ ਵਜ੍ਹਾ ਨਾਲ ਉਹ ਲੱਗ ਜਾਂਦੇ ਬਾਅਦ 'ਚ। ਠੀਕ ਹੈ ਜੀ। ਤਾਂ ਹੋ ਸਕਦਾ ਤੁਹਾਡਾ ਵੇਟਿੰਗ ਲਿਸਟ ਵਿੱਚ ਸਿਲੈਕਸ਼ਨ ਹੋ ਜਾਏ ਅਤੇ ਉਸ ਤੋਂ ਬਾਅਦ ਵੀ ਤੁਹਾਡਾ ਜਿਹੜੀ ਕੋਲ ਹੋ ਸਕਦੀ ਹੈ। ਤਾਂ ਉਸ ਲਈ ਕਹਿ ਰਹੇ ਹਾਂ ਵੀ 45 ਪਲੱਸ ਵਾਲੇ ਤਿਆਰੀ ਰੱਖੋ। ਸਾਰੇ ਤੁਹਾਨੂੰ ਯੂਟਿਊਬਰ ਕਹਿ ਰਹੇ ਆ, ਸਭ ਕਹਿ ਰਹੇ ਆ, ਤਾਂ ਤੁਹਾਨੂੰ ਤਿਆਰੀ ਰੱਖਣ ਜਾਂਦਾ ਕੀ ਹੈ? ਵੈਸੇ ਵੀ ਸਰਦੀ ਦਾ ਮੌਸਮ ਹੈ, ਹਲਕੀ ਹਲਕੀ ਸਰਦੀ ਸਟਾਰਟ ਹੈ। ਤੁਸੀਂ ਆਪਣਾ ਜਿੰਨੀ ਵੀ ਤਿਆਰੀ ਰੱਖੋਗੇ ਵਧੀਆ ਹੀ ਹੈ, ਸਿਹਤ ਲਈ ਵੀ ਵਧੀਆ। ਸਾਰੇ ਫਿਜ਼ੀਕਲ ਤਿਆਰ ਰੱਖੋ ਅਤੇ ਨਾਲੇ ਅਦਰ ਐਗਜ਼ਾਮ ਦੀ ਤਿਆਰੀ ਜ਼ਰੂਰ ਰੱਖੋ। ਹੁਣ ਆਪਾਂ ਗੱਲ ਕਰੀਏ ਕਿੰਨੇ ਵਾਲੇ 70 ਪਲੱਸ ਨੰਬਰ ਵਾਲੇ ਜਿਹੜੇ ਕੈਂਡੀਡੇਟ ਹੈ ਨਾ, ਉਹ 100% ਸ਼ੋਰ ਹੈ, ਉਹਨਾਂ ਨੂੰ ਇੱਧਰ ਉੱਧਰ ਭੱਜਣ ਦੀ ਕੋਈ ਲੋੜ ਨਹੀਂ। 70% ਵਾਲੇ ਜੇ ਫਿਜ਼ੀਕਲ ਦੀ ਤਿਆਰੀ ਨਹੀਂ ਕਰ ਰਹੇ ਤਾਂ ਉਹ ਬਹੁਤ ਗਲਤ ਕਰ ਰਹੇ ਆ ਆਪਦੇ ਆਪ ਨਾਲ, ਅਤੇ ਆਪਦੇ ਆਪ ਨੂੰ ਹੀ ਧੋਖਾ ਦੇਣ ਵਾਲੀ ਗੱਲ ਕਰ ਰਹੇ ਆ। ਤੁਸੀਂ ਜ਼ਰੂਰ ਤਿਆਰੀ ਕਰੋ ਵੀਰ, ਹੱਥ ਜੋੜ ਕੇ ਬੇਨਤੀ ਹੈ, ਮੈਂ ਤੁਹਾਡੇ ਅੱਗੇ ਹੱਥ ਜੋੜ ਰਿਹਾ ਅਸਲ ਵਿੱਚ ਵੀ ਤੁਸੀਂ 70% ਨੰਬਰ ਵਾਲੇ ਹੋ, ਤੁਸੀਂ ਤਿਆਰੀ ਰੱਖੋ। ਸੁਬਹ ਸ਼ਾਮ ਗਰਾਊਂਡ ਜਾਓ। ਤੁਸੀਂ ਕਹਿ ਰਹੇ ਹੋ ਸਟੈਮੀਨਾ ਨਹੀਂ ਬਣਿਆ, ਸਟੈਮੀਨਾ ਤੁਹਾਡਾ ਸਭ ਕੁਝ ਬਣ ਜਾਏਗਾ। ਤੁਸੀਂ ਜ਼ਰੂਰ ਤਿਆਰੀ ਕਰੋ। ਠੀਕ ਹੈ ਜੀ। ਅਤੇ ਵੱਧ ਤੋਂ ਵੱਧ ਤੁਸੀਂ ਗਰਾਊਂਡ ਜਾਣਾ, ਸੁਬਹ ਸ਼ਾਮ ਜਾਣਾ। ਠੀਕ ਹੈ ਜੀ। ਦੋਨਾਂ ਟਾਈਮ ਤੁਹਾਡਾ ਸਭ ਕੁਝ ਬਣ ਜਾਏਗਾ। ਤੁਹਾਡਾ ਹਜੇ ਕਈ ਦਿਨ ਫਿਜ਼ੀਕਲ ਨਹੀਂ ਹੋਣਾ, ਨਵੰਬਰ ਦੇ ਲਾਸਟ ਤੱਕ, ਨਵੰਬਰ ਸ਼ੁਰੂ ਜਾਂ ਲਾਸਟ ਤੱਕ ਹੋਣ ਦੇ ਚਾਂਸ ਹੈ, ਵਿਚਾਲੇ ਜਿਹੇ ਹੋਣ ਦੇ ਚਾਂਸ ਹੈ, ਕਿਉਂਕਿ ਅਜੇ ਤੱਕ ਰਿਜ਼ਲਟ ਆਉਣ ਦੀ ਕਿਸੇ ਪ੍ਰਕਾਰ ਦੀ ਅਪਡੇਟ ਹਜੇ ਤੱਕ ਆਪਣੇ ਕੋਲ ਨਹੀਂ ਆਈ ਹੈ। ਜਿਵੇਂ ਹੀ ਅਪਡੇਟ ਆਊਗੀ ਤੁਹਾਨੂੰ ਸਭ ਤੋਂ ਪਹਿਲਾਂ ਦੇ ਦਾਂਗੇ। ਠੀਕ ਹੈ ਜੀ। ਰਿਜ਼ਲਟ ਬਾਰੇ ਹਜੇ ਤੱਕ ਬਹੁਤ ਘੱਟ ਅਪਡੇਟ ਸਾਹਮਣੇ ਆ ਰਹੀ ਹੈ, ਕਿਉਂਕਿ ਸੂਤਰਾਂ ਤੋਂ ਵੀ ਕੋਈ ਖਬਰ ਨਹੀਂ ਮਿਲ ਰਹੀ। ਅੰਦਰ ਦੇ ਲੋਕ ਵੀ ਹੈ ਜਿਹੜੇ, ਉਹ ਵੀ ਗੱਲ ਪੂਰੀ ਨਹੀਂ ਦੱਸ ਰਹੇ ਖੁੱਲ੍ਹ ਕੇ। ਠੀਕ ਹੈ ਜੀ। ਵੀ ਰਿਜ਼ਲਟ ਦਾ ਕੀ ਕੁਛ ਬਣਨ ਵਾਲਾ। ਕਈਆਂ ਦੇ ਮਨ 'ਚ ਬਹੁਤ ਜਿਹੇ ਡਾਊਟ ਵੀ ਹੈ, ਅਤੇ ਉਹ ਸਾਰੇ ਡਾਊਟ ਆਪਾਂ ਨੈਕਸਟ ਵੀਡੀਓ ਵਿੱਚ ਵੀ ਕਲੀਅਰ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ। ਜਿਵੇਂ ਕੋਈ ਅਪਡੇਟ ਆਊਗਾ ਅਸੀਂ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ 60 ਪਲੱਸ ਵਾਲੇ ਵੀ ਹੈ ਜਿਹੜੇ ਕੈਂਡੀਡੇਟ ਹੈ, ਉਹ ਵੀ ਸੇਫ ਮੰਨ ਸਕਦੇ ਆ ਖੁਦ ਨੂੰ, ਕਿਉਂਕਿ ਇੰਨੇ ਨੰਬਰ ਜਿਹੜੇ ਨੰਬਰ ਜ਼ਿਆਦਾ ਬਣ ਰਹੇ ਆ ਉਹ 60 ਅਤੇ 70 ਦੇ ਵਿਚਾਲੇ ਬਣ ਰਹੇ ਆ। ਉਦੋਂ ਉੱਪਰ ਵਾਲੇ ਜਿਨ੍ਹਾਂ ਦੇ ਬਣ ਰਹੇ ਆ ਨਾ, ਉਹਨਾਂ ਤੋਂ ਫਿਜ਼ੀਕਲ ਨਹੀਂ ਹੋ ਰਿਹਾ। ਤੁਹਾਡੇ ਤੁਸੀਂ ਕਮੈਂਟ ਨਹੀਂ ਦੇਖਦੇ, ਕਮੈਂਟ ਧਿਆਨ ਨਾਲ ਪੜ੍ਹਿਓ। 10-15 ਕਮੈਂਟ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਮਤਲਬ 70-80 ਨੰਬਰ ਹੈ, ਅਤੇ ਉਹਨਾਂ ਤੋਂ ਫਿਜ਼ੀਕਲ ਨਹੀਂ ਹੋ ਰਿਹਾ। ਉਹ ਖੁਦ ਲਿਖ ਦਿੰਦੇ ਆ। ਠੀਕ ਹੈ ਜੀ। ਉਹਨਾਂ ਤੋਂ ਨਹੀਂ ਹੋ ਰਿਹਾ, ਮੇਰੇ ਕੋਲ FB ਦੇ ਮੈਸੇਜ ਆਉਂਦੇ ਆ, ਇੰਸਟਾ ਦੇ ਮੈਸੇਜ ਆਉਂਦੇ ਆ, ਉਹਨਾਂ ਤੋਂ ਵੀ ਫਿਜ਼ੀਕਲ ਨਹੀਂ ਹੋ ਰਿਹਾ। ਤਾਂ ਅਸੀਂ ਕਹਿੰਦੇ ਹਾਂ 45 ਪਲੱਸ ਵਾਲਿਆਂ ਨੂੰ ਵੀ ਤੁਸੀਂ ਫਿਜ਼ੀਕਲ ਦੀ ਜਿਹੜੀ ਹੈ ਤਿਆਰੀ ਰੱਖੋ। ਅਤੇ ਕੋਈ ਵੀ ਵੀਰ ਭੈਣ ਹੈ ਉਹ ਕਿਸੇ ਦਾ ਵੀ ਆਪਣੇ ਜਿਹੜਾ ਹੌਸਲਾ ਵਧਾਇਆ ਕਰੋ, ਅਤੇ ਕਿਸੇ ਦਾ ਤੁਸੀਂ ਨਾ ਹੌਸਲਾ ਗਿਰਾਇਆ ਨਾ ਕਰੋ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਹੌਸਲਾ ਬਣਾਈ ਰੱਖੋ। ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਕੀ ਤੁਸੀਂ ਆਪਣੇ ਫਿਜ਼ੀਕਲ ਨੂੰ ਤਿਆਰ ਰੱਖੋ, ਪ੍ਰੀਪੇਅਰ ਰੱਖੋ, ਨਾਲ ਅਦਰ ਐਗਜ਼ਾਮ ਦੀ ਤਿਆਰੀ ਰੱਖੋ। ਅਦਰ ਐਗਜ਼ਾਮ ਕਈ ਕਹਿੰਦੇ ਅਦਰ ਐਗਜ਼ਾਮ ਕੀ ਮਤਲਬ? ਅਦਰ ਐਗਜ਼ਾਮ ਮਤਲਬ ਤੁਸੀਂ ਕੋਈ ਵੀ ਐਗਜ਼ਾਮ ਹੋਰ ਜਿਹੜੇ ਹੋਣ ਵਾਲੇ ਉਹਨਾਂ ਦੀ ਤਿਆਰੀ ਰੱਖੋ। ਇਹ ਤਾਂ ਤੁਸੀਂ ਕਰਨੀ ਹੈ ਇਹਦੀ ਫਿਜ਼ੀਕਲ ਦੀ ਤਿਆਰੀ, ਹੋਰਾਂ ਐਗਜ਼ਾਮਾਂ ਦੀ ਵੀ ਤਿਆਰੀ ਰੱਖੋ, ਤਾਂ ਕਿ ਤੁਹਾਨੂੰ ਵੀ ਕੋਈ ਜੇ ਇਸ 'ਚ ਸਿਲੈਕਸ਼ਨ ਨਾ ਹੋਵੇ ਤਾਂ ਉਸ 'ਚ ਤਾਂ ਤੁਹਾਡਾ ਸਿਲੈਕਸ਼ਨ ਹੋ ਜਾਏ। ਠੀਕ ਹੈ ਜੀ। ਉਹ ਹੁੰਦੇ ਆ ਅਦਰ ਐਗਜ਼ਾਮ, ਵੀ ਹੋਰਾਂ ਦੀ ਵੀ ਤਿਆਰੀ ਕਰਨੀ। ਤਾਂ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਭਰਾ 70 ਪਲੱਸ ਵਾਲੇ ਭੈਣਾਂ ਹੈ ਉਹ ਤਿਆਰੀ ਰੱਖੋ। 45 ਪਲੱਸ ਵਾਲੇ ਜਿੰਨੇ ਵੀ ਕੈਂਡੀਡੇਟ ਹੈ, ਜੋ ਵੀ 45 ਪਲੱਸ ਹੈ, ਚਾਹੇ ਕਿਸੇ ਵੀ ਕੈਟੇਗਰੀ ਦਾ, ਸਾਰਿਆਂ ਨੂੰ ਤਿਆਰੀ ਰੱਖਣੀ ਚਾਹੀਦੀ ਹੈ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ। ਅਸੀਂ ਵੀ ਤਿਆਰੀ ਕਰ ਰਹੇ, ਤੁਸੀਂ ਵੀ ਨਾਲ ਕਰੋ। ਫਿਜ਼ੀਕਲ ਵੀਡੀਓ ਅਸੀਂ 5-4 ਪਾ ਦਿੱਤੀਆਂ। ਠੀਕ ਹੈ ਜੀ। ਜਿਹੜੀਆਂ ਮਤਲਬ ਤੁਸੀਂ ਡੇਲੀ ਰੂਟੀਨ ਨਾਲ ਉਹ ਪ੍ਰੈਕਟਿਸ ਅਗਰ ਸੁਬਹ ਸ਼ਾਮ ਗਰਾਊਂਡ 'ਚ ਕਰਦੇ ਹੋ, 5 ਵੀਡੀਓ ਮੈਂ ਅਪਲੋਡ ਕਰ ਰੱਖੀਆਂ, ਤੁਸੀਂ ਦੇਖੋ ਜ਼ਰੂਰ ਜਾ ਕੇ, ਅਤੇ ਉਹਨਾਂ ਨੂੰ ਤੁਸੀਂ ਫੋਲੋ ਕਰਦੇ ਹੋ, ਤੁਹਾਡਾ ਜ਼ਰੂਰ ਕੁਛ ਨਾ ਕੁਛ ਫਾਇਦਾ ਹੋਊਗਾ। ਆਪਾਂ ਡਾਈਟ 'ਤੇ ਵੀ ਛੇਤੀ ਵੀਡੀਓ ਅਪਲੋਡ ਕਰ ਦਿੰਦੇ ਹਾਂ। ਠੀਕ ਹੈ ਜੀ। ਅਤੇ ਤੁਸੀਂ ਇਹੋ ਜਿਹੀ ਚੀਜ਼ ਵੀ ਮੈਂ ਤੁਹਾਨੂੰ ਦੱਸ ਦਿੰਦਾ ਜਿਹਨੂੰ ਖਾ ਕੇ ਤੁਸੀਂ ਵਧੀਆ ਪਚ ਸਕਦੇ ਹੋ, ਅਤੇ ਉਹ ਸਾਰਾ ਕੁਛ ਮੈਂ ਤੁਹਾਨੂੰ ਦੱਸ ਦੂੰਗਾ। ਉਹ ਸਭ ਨੇੜੇ ਦੀਆਂ ਗੱਲਾਂ, ਲੇਕਿਨ ਡਾਈਟ ਦੀ ਜ਼ਰੂਰ ਆਪਾਂ ਵੀਡੀਓ ਅਪਲੋਡ ਕਰਾਂਗੇ। ਅਤੇ ਬਾਕੀ ਜਿਹੜੀ ਸਟੈਮੀਨੇ ਵਾਸਤੇ ਆ ਉਹ ਤੁਹਾਨੂੰ ਨੇੜੇ ਜਾ ਕੇ ਆਪਾਂ ਦੱਸ ਦਾਂਗੇ। ਜਦੋਂ ਤੁਹਾਡਾ ਫਿਜ਼ੀਕਲ ਹੋਣ ਵਾਲਾ ਹੋਊਗਾ ਸਾਰਾ ਕੁਝ ਤੁਹਾਨੂੰ ਦੱਸ ਦਾਂਗੇ। ਤਾਂ ਰਿਜ਼ਲਟ ਦੀ ਕੋਈ ਵੀ ਅਪਡੇਟ ਆਊਗੀ ਉਹ ਵੀ ਤੁਹਾਨੂੰ ਮਿਲ ਜੂਗੀ। ਅਤੇ ਨੋਰਮਲਾਈਜੇਸ਼ਨ ਬਾਰੇ ਤੁਸੀਂ ਕੋਈ ਨਾ ਡਰੋ। ਨੋਰਮਲਾਈਜੇਸ਼ਨ 1-2 ਨੰਬਰ ਉੱਤੇ ਹੋਣ, 5 ਨੰਬਰ ਤੱਕ ਉੱਤੇ ਨਹੀਂ ਥੱਲੇ ਹੋ ਸਕਦੇ ਹੈ। ਓਬਜੈਕਸ਼ਨ ਇੱਕ ਬੰਦੇ ਨੇ ਲਾਇਆ ਚਾਹੇ ਹਜ਼ਾਰਾਂ ਨੇ ਲਾਇਆ, ਸਾਰਿਆਂ ਨੂੰ ਫਾਇਦਾ ਮਿਲੂਗਾ, ਉਹ ਕੋਈ ਚੱਕਰ ਨਹੀਂ ਗਾ। ਠੀਕ ਹੈ ਜੀ। ਤਾਂ ਸਾਰੀ ਗੱਲਬਾਤ ਅੱਜ ਦੀ ਜਿੰਨੀ ਵੀ ਸੀਗੀ ਉਹ ਤੁਹਾਨੂੰ ਮੈਂ ਸਮਝਾ ਦਿੱਤੀ ਹੈ। ਰਿਜ਼ਲਟ ਬਾਰੇ ਕੋਈ ਵੀ ਅਪਡੇਟ ਆਊਗਾ ਤੁਹਾਨੂੰ ਸਭ ਤੋਂ ਪਹਿਲਾਂ ਦੇ ਦਾਂਗੇ। ਇਸ ਲਈ ਚੈਨਲ ਸਬਸਕ੍ਰਾਈਬ ਕਰਕੇ ਨਾਲ ਹੀ ਬੈਲ ਆਈਕਨ ਦਬਾ ਕੇ ਛੱਡ ਦਿਓ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ। ਅਤੇ ਹੱਥ ਜੋੜ ਕੇ ਬੇਨਤੀ ਹੈ ਵੀ PVS ਕਲਾਸਿਸ ਟੈਲੀਗ੍ਰਾਮ ਗਰੁੱਪ ਜ਼ਰੂਰ ਜੁਆਇਨ ਕਰਿਓ, ਕਿਉਂਕਿ ਆਪਾਂ ਉਹਨਾਂ ਨਾਲ ਜੁੜੇ ਹੋਏ ਹਾਂ, ਅਤੇ ਉਹਨਾਂ ਦਾ ਜਿੰਨਾ ਵੀ ਮਟੀਰੀਅਲ ਹੈ ਤੁਹਾਨੂੰ ਲਗਭਗ ਅੱਧਾ ਤਾਂ ਫਰੀ 'ਚ ਮਿਲੂਗਾ, ਅੱਧਾ ਜਿੰਨਾ ਵੀ ਪੈਸੇ ਵਾਲਾ ਮਿਲੂਗਾ ਬਹੁਤ ਸਸਤਾ ਮਿਲੂਗਾ। ਤਾਂ ਜ਼ਰੂਰ ਜਾ ਕੇ ਉਹਨਾਂ ਦੇ ਟੈਲੀਗ੍ਰਾਮ ਜੁਆਇਨ ਕਰੋ, ਅਤੇ ਜੇ ਹੋ ਸਕਦਾ ਤਾਂ ਉਹਨਾਂ ਦਾ ਐਪ ਵੀ ਜ਼ਰੂਰ ਡਾਊਨਲੋਡ ਕਰੋ। ਤਾਂ ਹੁਣ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਨਵੇਂ ਅਪਡੇਟ ਦੇ ਨਾਲ। ਥੈਂਕ ਯੂ ਸੋ ਮਚ। ਹੈਵ ਏ ਨਾਈਸ ਡੇ।